ਕਰਬਲਾ ਏ ਨਵੀਂ ਸ਼ਾਮ ਏ ਹੈ ਪਾਣੀ ਏ ਤੁਸਾਂ ਹੀ ਪੀਂਦੇ ਪਿਓ ਮੈਂ ਹੀ ਪੀਂਦਾ ਪਿਆ ਸਾਰੀ ਦਿਹਾੜ ਜ਼ਾਕਰ ਨ ਸਾਹਮਣੇ ਨਾ ਰੋਵੀ ਇੱਕ ਵਾਰੀ ਜਦੋਂ ਠੰਡੇ ਪਾਣੀ ਤੇ ਦੀਦ ਪਵੀ ਤਾਂ ਗਰੀਬ ਨੂੰ ਯਾਦ ਕਰੀ ਹੁਣ ਤਾਂ ਤੇਰਾ ਰੀਆ ਹੀ ਕੋਈ ਨਹੀਂ ਕਦੀ ਇੱਕ ਘੁੱਟ ਪਾਣੀ ਦਾ ਹੋਵੇ ਆ ਤੇਰੀ ਕਤਾਰ ਪੁੱਤਰਾਂ ਦੀ ਤਸੀ ਮਾਰੀ ਇਸਲਾਮ ਦੀ ਬਖਾ ਨੂੰ ਲੈ ਨਬ ਸਵਾ ਸਜਦਾ ਕਦੀ ਆਪਣੇ ਦੁੱਖ ਚ ਨਾ ਰੋਵੇ ਸਾਲ ਕਫਨ ਚ ਹੁਸੈਨ ਨਾ ਰੋਵੇ ਗੁਰਬਤ ਰੋਵਣ ਆਇਆ ਹੈ ਬੜੀ ਮੁਸ਼ਕਿਲ ਬੂਰ ਕਰਕੇ ਜ਼ੈਨਬ ਬਾਜ਼ਾ ਹੁਣ ਰੁਲੇ ਹੋ ਜਿਵੇਂ ਤੁਹਾਡਾ ਮਿਆਰ ਏ ਭਲਾ ਹੋਵੀ ਬਾਈ ਭਲਾ ਹੋਵੀ ਭਲਾ ਹੋਵੀ ਜੀ ਕਰਾਂ ਬਾਬਾ ਮੈਂ ਤਾਂ ਤੇਰੀ ਨਸਲ ਜੀ ਕਰਾਂ ਪਤਾ ਤਾਲੀ ਦੀ ਧੀ ਕੋ ਆਈ ਮੈਂ ਕਦੀ ਚੋਖਾ ਪੜ੍ਹਨਾ ਕਿ ਇਹਨਾਂ ਸਤਰਾਂ ਤੇ ਮੇਰੀ ਇਬਾਦਤ ਹੁੰਦੀ ਹੈ ਬਿਸਮਿਲਲਾਹ ਕਰ ਜਵਾਨੀ ਦਾ ਜਮਾਨੇ ਬੜੀ ਮੁਸ਼ਕਿਲ ਬੂਰ ਕਰਕੇ ਮੋਮਿਨ ਜ਼ੈਨਬ ਬਾਜ਼ਾ ਇੱਕ ਸੱਤਰ ਮੈਂ ਇਜ਼ਾਫਾ ਕੀਤਾ ਜੇ ਆਖੋ ਤਾਂ ਪੜ੍ਹਾ ਇਸਲਾਮ ਦੇ ਬੱਕਿਆਂ ਨੂੰ ਜ਼ੈਨਬ ਸਵਾਰ ਗਈ ਡੁੱਬਦੀ ਪਈ ਬੇੜੀ ਦੀਨ ਦੀ ਜ਼ੈਨਬ ਹੀ ਤਾਰ ਜਿਹੜਾ ਪੁੱਤਰ ਤੂੰ ਕਬ ਨਹੀਂ ਹੋਇਆ ਉਹ ਅਲੀ ਦੀ ਧੀ ਕੀਤਾ ਜੀ ਕਰਾ ਯਾ ਸੈਯਦਾ ਸ਼ਾਲਾ ਬਈ ਕਦੀ ਆਪਣੇ ਦੁੱਖ ਚ ਨਾ ਰੋਵੋ ਕਹੀਂ ਤਾਂ ਗਰਮੀ ਚ ਆਪਣੇ ਸਖੀਆਂ ਨੂੰ ਕੋਈ ਨਹੀਂ ਰੋਂਦਾ ਮਜਲਸ ਆਈ ਮੈਂ ਸੱਤਰ ਆਖੀ ਸੈਯਦ ਆਈ ਹੱਥ ਬੰਨ ਕੇ ਉਸ ਬੇਟਾ ਅੱਜ ਦੇ ਬਾਅਦ ਸੱਤਰ ਘੱਟ ਪੜੀ ਅੱਜ 18 ਜੇਠ ਆਖੋ ਤਾਂ ਪੜਾ ਜ਼ਾਲਿਮ ਦੀ ਬਦਕਲਾਮੀ ਜ਼ੈਨਬ ਨੂੰ ਮਾਰ ਜੀ ਮੈਂ ਸਾਰਾ ਹੱਥ ਦੇਣਾ ਤੇਰੀ ਜ਼ਿੰਦਗੀ ਹੋਵੇ ਬਾਈ ਠਹਿਰੋ ਜੀ ਕਰਾ ਸ਼ਾਲਾ ਆਪਣੇ ਦੁੱਖਾਂ ਚ ਨਾ ਰੋਵੇ ਬਾਈ ਸ਼ਾਲਾ ਦੁੱਖਾਂ ਚ ਨਾ ਰੋਵੇ ਜ਼ਾਲਿਮ ਦੀ ਬਦਕਲਾਮੀ ਜ਼ੈਨਬ ਨੂੰ ਮਾਰ ਜੀ ਕਰਾ ਨੌਕਰ ਮੈਂ ਤਾਂ ਤੇਰਾ ਨੌਕਰ ਬਣਾ ਹੋਵੇ ਬਾਈ
نوکر چلو جی سارے دل تین جرو بولو جی میں مٹی ہوئی روٹی ہائے گولی شاہ یا حسین یا حسین ظالم دی بدکلمی زینب نمار دل میرا کچھ ہو رہا ہی ہن میں سنو کہڑا ارمان ہے جڑا تسا سنیا نہیں پر ہن موقع بن گیا دعا مانگ دی غریب دی آوے امیر دی آوے انشاءاللہ کچاری پیش نہ ہوئے تیریا دھیاں دے پردے ہوویں تیریا دھیاں دے پردے ہوویں جی کر بابا نوکرا نوکرا میں نیاز مندا دعا منگی کر غریب دی دی اوے امیر دی دی اوے پر مروے دن پیو دی کچاری اوے مروے دن پھرا بہن کچاری اوے ہن بھائی سن لے فلک شہر میں مجلس پڑھی ہے کوئی آدھے دعا مانگ میرا پتر کہہ دے کوئی بندہ دے دعا مانگ میرا بھرا کہہ دے آج توری کہنیا کیا دعا مانگ میری دھیاں کہہ دے ہن رنے ہو ہن رنے ہو یا حسین یا حسین صدقے ونجا جی کر میں نوکر بندے دعا مانگے نین دعا مانگ میرا پھرا کہہ دے کوئی آدھے بھتریا کہہ دے زندگی گزرتی پئی ہے دکھ پڑ دیا کہہ نہیں کہ دعا مانگ میری بہن کہہ دے ہن تھوڑا دل بندا تے میں کراں میں آج تھوڑی کہہ نہیں کہ دعا مانگ میری دھیاں کہہ دے جی کرا جی کرا جی کرا ہن جے سائی کٹ کے پتراں دی ماں دی لٹی پھراواں دی موت دی مکی ملک مختار صاحب پر دیا ہے اس دربار آئیے اج تھا جینیا نہ سامنا ہن میں دربار دا منظر سن لے او پر دیا ہے کتا پیندا رہی ہے شراب جان جان پاندی آئی روا تیری نسل دی کھڑ بسم اللہ کر حوصلے نال بھائی حوصلے نال جو ستر برداشت کرو تھا قرآن گواہ ہے ملک سے پر دیا ہے تخت آئی کمین چپ کر کے کھڑی آئی سکین کتا تخت بہ کے منشی نو آدھا مثل پار منشی مثل پڑیے ایک واری نا پھر آدھا نا واری پھیر ایک لازا چپ کریا ہے اور میں ستر آکھنی ہے زینب مر گئی ہے کتا جیٹا ظالم آئی آدھے حیا کر غازی دے بعد سا پورے کرن دی پئی ہائے ہائے مرتا اڈا دے گیر جد غازی لہ گئے سیال
ਸਿਆਲਕੋਟ ਮੇਰੇ ਹਿੱਸੇ ਦੀ ਮਜਲਿਸ ਮੁੱਕੀ ਯਾਦ ਹੈ ਕਿੱਥਾ ਖੜੀ ਹੈ ਕੁੱਤਾ ਦੇ ਜ਼ਈਫਾ ਦੀ ਗੜ ਤੇ ਮੱਥਾ ਹੈ ਸਿਮਰ ਨੂੰ ਆਦੇ ਹਟਿਆ ਸਿਮਰਾ ਦਾ ਮੈਨੂੰ ਇਤਨਾ ਮਾਰਿਆ ਹੈ ਇਤਨਾ ਮਾਰਿਆ ਇਹਨਾਂ ਦੀ ਸੱਕੀ ਮਾਇਆ ਉਹ ਖੱਡਾਂ ਦੀ ਮਾਰ ਗਈ ਹੁਣ ਬਾਈ ਸੱਤਰ ਸੁਣਨੀ ਹੈ ਸਿਮਰ ਚੁਰਿਆ ਹੈ ਅਜੀਬ ਨਸੀਬ ਦਾਈਆਂ ਦੇ ਵਾਰਸ ਨਜ਼ਾਰਾ ਜਾਈਆਂ ਦਾ ਵਾਰਸ ਓਏ ਅੰਮਾ ਅੱਜ ਕੋਈ ਸਾਡਾ ਨਾਨਕਾ ਯਾ ਹੁਸੈਨ ਜੀ ਕਰਾ ਮਿੱਟੀ ਦਾ ਜਾਣ ਪਈਆ ਦੀ ਅੰਮਾ ਦਾਈਆਂ ਦਵਾਰਸ ਨਜ਼ਾਰਾ ਜਾਈਆਂ ਦਵਾਰਸ ਸਾਈ ਕੱਢੋ ਮੁਤਵਾਤਰ ਮੈਂ ਨਹੀਂ ਪੜ੍ਹ ਸਕਦਾ ਗਰਮੀ ਸਾਹਮਣੇ ਆਇਆ ਹੈ ਸ਼ਾਮ ਨੱਚਦੀ ਆਈ ਮੈਂ ਮਿੱਟੀ ਤੇ ਝੜ ਪਾਉਂਦੀ ਅੱਜ ਪਤਾ ਲੱਗਾ ਕਰਬਲਾ ਨੂੰ ਹੁਸੈਨ ਰੋਂਦਾ ਸ਼ਾਮ ਨੂੰ ਭੈਣ ਰੋਂਦੀ ਹੁਣ ਬਾਈ ਸਾਈ ਕੱਢ ਲੈਂਦੇ ਪਹਿਲਾ ਤਾਜ਼ੀਆਂ ਨਾ ਮਾਰਿਆ ਹੁਸੈਨ ਦੀ ਮਾਂ ਚੁੱਪ ਹੈ ਦੂਜਾ ਤਾਜ਼ੀਆਂ ਨਾ ਹਸਨ ਦੀ ਮਾਂ ਚੁੱਪ ਹੈ ਤੀਜਾ ਤਾਜ਼ੀਆਂ ਨਾ ਹੱਥਾਂ ਤੇ ਲੱਗਾ ਹੈ ਹੱਥਾਂ ਦਾ ਖੂਨ ਕੂਣੀਆਂ ਤੇ ਆਇਆ ਹੈ ਅਲੀ ਦੀ ਧੀਆ ਦੀ ਅੰਮਾ ਗੁਆ ਜਵਾਜ ਮੈਂ ਰਾਜ਼ੀ ਹੈ ਆਵਾਜ਼ਾਂ ਦੀ ਉੱਚਾ ਨਾ ਬੋਲ ਲੋਕ ਸ਼ਰਾਬ ਪੀ ਲੈ ਉਹ ਤੇਰੀ ਮਾਂ ਦਾ ਜਨਾਜ਼ਾ ਧਰਾ ਮਾਤਾ ਸਦਕੇ ਜਾਓ ਬਲਾਓ ਜੀ ਜੜੀਆਂ ਦੇ ਨੱਖੀ ਭੈਣ ਮੇਰਾ ਦੇ ਅਰਮਾਨ ਚ ਰੋਣੀਆਂ ਚੱਲ ਕਦੀ ਆਪਣੇ ਦੁੱਖ ਚ ਨਾ ਰੋਵਣ ਇੱਕ ਹਿੱਸਾ ਇਬਾਦਤ ਦਾ ਮੁਕੰਮਲ ਦੂਜਾ ਹਿੱਸਾ ਸੁਲਤਾਨ ਲੰਬੀਆਂ ਦਾ ਫਰਮਾਨ ਆਪਣੀ ਮਜਲਸਨ ਜ਼ੀਨਤ ਦੇ ਮੇਰੇ ਵਿਰਾ ਅਲੀ ਦੇ ਜ਼ਿਕਰ ਨਾਲ ਕਹਿਣਾ ਤੇ ਬਾਦਸ਼ਾਹ ਫਰਮਾਇਆ ਅਲੀ ਦਾ ਜ਼ਿਕਰ ਮੈਂ ਮੁਹੰਮਦ ਦਾ ਜ਼ਿਕਰ ਹੈ ਮੈਂ ਮੁਹੰਮਦ ਦਾ ਜ਼ਿਕਰ ਅੱਲਾ ਦਾ ਜ਼ਿਕਰ ਹੈ ਅੱਲਾ ਦਾ ਜ਼ਿਕਰ ਨੇ ਵਾਦੇ ਤੇ ਹੰਝੂ ਸਾਫ ਕਰਕੇ ਉੱਚੀ ਸਲਵਾਤ ਕਰੋ ਮੌਲਾ ਸਲਾਮਤ ਰੱਖੇ ਹੇ ਤਬੀਅਤ ਕਸੀਦੇ ਸੁਣਾਈਏ ਸੁਲਤਾਨ ਉਲ ਅੰਬੀਆ ਦਾ ਦਰਬਾਰ ਇੱਕ ਸਾਇਲ ਬੂਹੇ ਤੇ ਆਇਆ ਨਬੀ ਪੇ ਤਬਲੀਗ ਇਸਲਾਮ ਕਰਦੇ ਆਏ ਸਾਇਲ ਤਦੀਕ ਪਈ ਕਾਇਨਾਤ ਦੇ ਇਰਾਦੇ ਸਮਝਣ ਵਾਲਾ ਨਬੀ ਹਯਾਤੀ ਮਾਣੇ ਸਾਹਮਣੇ ਤਸ਼ਤਾ ਹੀ ਖਜੂਰਾਂ ਦਾ ਨਬੀ ਜਾਣਦੇ ਭੁੱਖਾ ਤੇ ਮੰਗਣਾ ਹੈ ਹੱਥ ਦਰਾਜ਼ ਕੀਤਾ ਮੁੱਠ ਖਜੂਰਾਂ ਦੀ ਚਾਈ ਸਾਹਿਲ ਦੀ ਝੋਲੀ ਚ ਪਾਈ ਕੁਰਾਨ ਗਵਾਏ ਗਰਮੀ ਹੈ ਤੇ ਜ਼ਿਕਰ ਦੀ ਤਾਸੀਰ ਹੈ ਬਿਸਮਿਲਾ ਕਰਾਂ ਜੀ ਮੁੱਠ ਚਾਈ ਖਜੂਰਾਂ ਦੀ ਸਾਹਿਲ ਦੀ ਝੋਲੀ ਚ ਪਾਈ ਦਰਬਾਰ ਤੋਂ ਬਾਹਰ ਆਇਆ ਬਹਿ ਗਿਆ ਖਜੂਰਾਂ ਗਿਣਨੀਆਂ ਸ਼ੁਰੂ ਕੀਤੀਆਂ ਜੀ ਹਾਂ ਖਜੂਰਾਂ ਗਿਣੀਆਂ ਉਸ ਤੇ ਬਣੀਆਂ 73 ਥੋੜਾ ਜਿਹਾ ਅੱਗੋਂ ਟੁਰਿਆ ਸਾਹਮਣੇ ਹਸਨੈਨ ਦਾ ਬਾਬਾ
ہر میدان دا غازی پکا نمازی ساری زندگی ہوئے حسنین دے بابے تدید پئی کائنات دیاں دلاں دے بھید جانن والا میرا مرشد علی ظفر بھائی انشاءاللہ 4 جولائی بانی دی حیثیت نال میرے بادشاہ مٹھ بھری سائل دی جھولی چ پائی اتنا شاطر آئی اس نے کھیڑ لیاں بہر آیا گنیاں کھجورا بنیاں 73 وہ بندہ مجلس چاہے ہی نہیں جنو پتہ لگے جو علی ایڈی عزت دا مالک تے وقت بولے نہیں سر چویا کھجورا کتنے بنیاں 73 انو گھر بھول گیا انو اولاد بھول گئی اے دوڑیا نبی دے دربار چایا اے اوتھو کھڑ کے پیادے مولا عجیب اتفاق ہے مولا عجیب اتفاق ہے تو سا کھجورا دیتیاں وہ بھی 73 بنیاں حسنین دے بابے دیتیاں وہ بھی کھجورا 73 بنیاں عجیب اتفاق ہے اللہ دے کلی رحمت دے چہرے تے جلال آیا حسنین دا نانا مسکرا کے پیا دے کافر پہ ہوندے سوچ نہیں یاد رکھا لی دا تا میرا ہاتھ عدالت وچ ہک ہے ہاڈی نسلاں دی خیر ہوے مطمئنہ بھائی مطمئنہ مطمئنہ ہو بھائی چونکہ یہ مجلس حسین درس آل محمد ہے نا جڑے سجے کھبے کھڑوں نے لائیو گارج بہ کے سن دین انہاں پتہ لگ ونجے نہ یہ جھلے نہ یہ بد دماغ ہیں زاکرن پیسے دین دین مومن لنگر دین دین قرآن گواہ دین دے اس وجہ تو ان جو کائنات دے صرف بادشاہ چاہتے ہیں جنہ دی بادشاہی وچ رہ کے بندہ بے حیائی کرے او دے جے ہے کوئی نہ لو جی پڑھیے قصیدہ پچھلے بندیاں دا وی دل ہے قصیدہ پڑھا سارے دا دل ہے اوکا سارے دا دل ہے بسم اللہ کرم میں نوکرا جی نوکرا زندگی او جڑی انہاں دے ذکر وچ گزرے موت او جڑی ممبر تے آوے اس موت دا کیڑا فائدہ جڑا ٹرک نو پوے بندہ تے مرے چلو نسلاں یاد کرن ساڈا پیو آئی چاچا آئی بھرا آئی ممبر تے حسین دے حوالے ہویا ملاقات مرشد نال اچھا جی اے اللہ تھوان سن سارے نو کربلا لے ونجے کربلا سارے ونجنا چاہندے کیوں کربلا دی او زواری ہے بندے اعتراض کریں دن شیعہ حج تے تھوڑا ویندن تے زواری تے چوکھا قرآن گواہ جڑا حج دا منکر ہے وہ لانتی ہے جڑا صاحب استطاعت ہے حج تے نہیں ویندو لانتی ہے لیکن ایک فرمان ہے مصطفیٰ دا جڑا ونجن دیندا ہے سب تو پہلے اوتے ونیے حسنین دے نانے فرمایا جڑا ادھار چاہ کے میرے حسین دا زوار بنے سی اللہ انہوں 70 حج مقبولہ دا ثواب دے سی زندگی ہوگی جی دور دراز تو عزادار آئین ماں حسین دیر تا سلامت رکھے کربلا دی او زمین ہے جڑی خاک شفا ہے آنکھو تو 2:17 سناوا سلطان الزاکرین بابا خادم حسین آسکی صاحب آخری سا انہاں پترا شاگردن سڈیا انہاں کے میری دربار شبیر چ حاضری ہے بچنا میں کوئی نہیں وسیعت پہ کرے نہ مران تے خاک کربل دی میرے منہ تے ملاہے چاہ جڑا مجلس چ حاضر ہے بھائی مران تے خاک کربل دی میرے منہ تے ملاہے چاہ مران تے خاک کربل دی میرے منہ تے ملاہے چاہ ای ہو تب بس وسیلہ ہے خدا کو منہ دکھاون دا ہاڈی نسل دی خیر ہوئے لو جی قصیدہ اللہ سارے نو کربلا دی دھرتی بھی کھاوے پڑھیے قصیدہ صلوات اچھی تلاوت فرماؤ بھائی اپنی قسمت نو جگان دا ویکھیا کربلا جس نو بھی جان دا ویکھیا اپنی قسمت نو جگان دا ویکھیا کربلا جس نو بھی جان دا ویکھیا تھوڑی جی آواز کھولی میں جگان دا ویکھیا کربلا جس نو بھی جان دا ویکھیا اپنی قسمت نو جگان دا ویکھیا جانا ویکھیا اپنی قسمت نو جگانا ویکھیا کربلا جس نو وی جانا ویکھیا اپنی قسمت نو جگانا ویکھیا جانا ویکھیا اپنی قسمت نو جگانا
ਮੈਂ ਬੰਦਿਆਂ ਨੂੰ ਦੱਸਿਆ ਮੇਰੇ ਸਾਹਬਾ ਕੀ ਨੇ ਕਰਬਲਾ ਜਿਸਨੂੰ ਵੀ ਜਾਂਦਾ ਵੇਖੇ ਜਾਂਦਾ ਵੇਖੇ ਆਪਣੀ ਕਿਸਮਤ ਨੂੰ ਜਗਾਂਦਾ ਵੇਖੇ ਕਰਬਲਾ ਜਿਸਨੂੰ ਵੀ ਜਾਂਦਾ ਵੇਖੇ ਕਰਬਲਾ ਦੇ ਜ਼ਵਾਰ ਗਰੂਨਾ ਭਾਈ ਜ਼ਫਰ ਮਾਂ ਪਿਓ ਦਾ ਰੱਖੇ ਹੋਏ ਨਾ ਕਲਬੇ ਅਬਾਸ ਹੁਸੈਨ ਏਡਾ ਕਰੀਮ ਪਹਿਲਾ ਕਦਮ ਕਰਬਲਾ ਦੀ ਜ਼ਮੀਨ ਤੇ ਮਾਂ ਪਿਓ ਦਾ ਨਾਂ ਖਤਮ ਜ਼ਵਾਰ ਸ਼ੁਰੂ ਸਦਕੇ ਜਾਵਾਂ ਜ਼ਵਾਰ ਦੇ ਜਦੋਂ ਕਰਬਲਾ ਦੀ ਧਰਤੀ ਤੇ ਕਦਮ ਆਉਂਦੇ ਨਾ ਜਿਹੜੇ ਮਲਾਇਕ ਪ੍ਰੋਟੋਕੋਲ ਦਿੰਦੇ ਹਨ ਸ਼ੇਰ ਪੜ ਲਗਾ ਗਰਮੀ ਜ਼ਰੂਰ ਹੈ ਆਪਣੀ ਕਿਸਮਤ ਨੂੰ ਜਗਾਂਦਾ ਵੇਖੇ ਕਰਬਲਾ ਜਿਸ ਨੂੰ ਵੀ ਜਾਂਦਾ ਵੇਖੇ ਆਪਣੀ ਕਿਸਮਤ ਨੂੰ ਜਗਾਂਦਾ ਵੇਖੇ ਕਰਬਲਾ ਜਿਸ ਨੂੰ ਵੀ ਜਾਂਦਾ ਵੇਖੇ ਸਾਰੇ ਦਾ ਸ਼ਬੀਰ ਦੇ ਪੈਰਾਂ ਥਲੇ ਹੱਥਾਂ ਮੇਰਾ ਸਲਾਮ ਹੈ ਦੱਸੋ ਅਲੀ ਹੱਕ ਅਲੀ ਹੱਕ ਅਲੀ ਹੱਕ ਸਾਡੀ ਜ਼ਿੰਦਗੀ ਹੋਵੇ ਜ਼ਿੰਦਗੀ ਹੋਵੇ ਸਾਡੀ ਜ਼ਿੰਦਗੀ ਹੋਵੇ ਇਹ ਬੰਦੇ ਕਿਤਨੇ ਕਿਣੋ ਬਾਈ ਪੰਜ ਤੇ ਮੈਂ ਇੱਕ ਪਰ ਮੈਂ ਪੰਜਾਂ ਦੇ ਮੰਨਣ ਵਾਲਾ ਪੰਜਾਂ ਨੇ ਮੰਨ ਲਈਏ ਜਾਂ ਪੰਜਾਂ ਦੀ ਮੰਨ ਲਈਏ ਹੱਥ ਘਾਟਾ ਕੋਈ ਨਹੀਂ ਲਾਂਦਾ ਇਹਨਾਂ ਨਾਲ ਹੁਣ ਮੇਰਾ ਮੁਕਾਬਲਾ ਬਣ ਗਿਆ ਹੈ ਵੇਖਣਾ ਹੈ ਜ਼ੋਰ ਕਹਿ ਲਾਇਆ ਹੈ ਸੱਚ ਹਰ ਸ਼ੀਆਂ ਨੂੰ ਪਰ ਵੀ ਜਾਂਦਾ ਵੇਖਿਆ ਹਰ ਸ਼ੀਆਂ ਨੂੰ ਪਰ ਵੀ ਜਾਂਦਾ ਵੇਖਿਆ ਹਰ ਸ਼ੀਆਂ ਅੱਗੇ ਬੰਦੇ ਸੈਦਾਂ ਨੂੰ ਸੋਚਦੇ ਆਏ ਹੁਣ ਨੌਕਰਾਂ ਨੂੰ ਸੋਚਣ ਲੱਗ ਪਏ ਮਿਹਨਤ ਬੰਦੇ ਬਾਲਾ ਸੋਚਦੇ ਨੇ ਵੇਖੇ ਨੇ ਰੰਗ ਵੀ ਕਾਲਾ ਕੱਪੜੇ ਵੀ ਕਾਲੇ ਨਵੀਂ ਤੇ ਚਿੱਟੀ ਕਾਰ ਪਤਾ ਨਹੀਂ ਇਹਨੂੰ ਇਹ ਕਹਿ ਲੈ ਦਿੱਤੀ ਤੈਨੂੰ ਕੋਈ ਨਹੀਂ ਪਤਾ ਹੁਸੈਨ ਕਰੀਮ ਕਿਹੜਾ ਸਰਚਾ ਮੇਰੇ ਮੁਰਸ਼ਦ ਦਾ ਨਾਂ ਲਿਖਿਆ ਹੋਇਆ ਹੀ ਨਾ ਹਮਦਾਨੀਆਂ ਬਾਦਸ਼ਾਹ ਦਾ ਇੱਕ ਮੈਨੂੰ ਮੁਕਰੂ ਟਕਰਿਆ ਉਸ ਮੇਰੇ ਤੋਂ ਪੁੱਛਿਆ ਇਹ ਬੋੜੀ ਵਾਲੇ ਜਿਹੜੇ ਸੈਦ ਨੇ ਉਹਨਾਂ ਦੀ ਕਾਰ ਮੈਂ ਕਿਹਾ ਹਾਂ ਤਾਂ ਤੂੰ ਇਹਦੇ ਤੇ ਕੀ ਕਰਦਾ ਪਿਆ ਮੈਂ ਕਿਹਾ ਕੁਛ ਵੀ ਨਹੀਂ ਤੇ ਤੈਨ ਕਿਉਂ ਦਿੱਤੀ ਨਾ ਮੈਂ ਕਿਹਾ ਸਿਰਫ ਨੌਕਰੀ ਦਾ ਜਨ ਉਹ ਚੁੱਪ ਕਰ ਗਿਆ ਨਾਲ ਵਾਲੇ ਬੰਦੇ ਪੁੱਛਿਆ ਗੱਲ ਇਹੀ ਨਹੀਂ ਮੈਂ ਕਿਹਾ ਸਾਰੀ ਰਾਤ ਸੋਚਣਾ ਸਾਡੀਆਂ ਜੁੱਤੀਆਂ ਤਰੁੱਟ ਗਈਆਂ ਸਨ ਪਈਆਂ ਸਕੂਟਰ ਨਹੀਂ ਦਿੱਤਾ ਰੰਗ ਵੀ ਕਾਲਾ ਤੇ ਸੈਦਾਂ ਦੀ ਅਤਾ ਅੱਗਾ ਸਨ ਸੁਚੇਂਦੇ ਆ ਸਨ ਸੋਚ ਮਦੀਨੇ ਟੁਰ ਇੱਕ ਤਨ ਮੋਜਾ ਵੀ ਕਾਵਾਂ ਭਾਵੇਂ ਜੋ ਹੈਵਾਨ ਹੈ ਇਸ ਵੇੜੇ ਚ ਇੱਜ਼ਤ ਕਿਤਨੀ ਪਾਈ ਹੈ ਰਸ਼ੀਆਂ ਨੂੰ ਪਰ ਵੀ ਜਾਂਦਾ ਵੇਖਿਆ ਪਹਿਲੇ ਬੰਦੇ ਤੋਂ ਲੈ ਕੇ ਆਖਰੀ ਬੰਦੇ ਤੱਕ ਅਗਰ ਮੇਰਾ ਕਲੇਜਾ ਜਿਗਰ ਮਿੰਬਰ ਤੇ ਹੋਵੇ ਤੇ ਵੱਧ ਰਿਆਇਤ ਨਹੀਂ ਮੇਰੇ ਦਿਲ ਨੂੰ ਸਾਫ਼ ਕਰ ਲੈ ਸ਼ਬੀਰ ਦੇ ਘੋੜਿਆਂ ਨੂੰ ਮੈਂ ਬਣ ਸਕੀ ਸ਼ਬੀਰ ਦੇ ਘੋੜਿਆਂ ਨੂੰ ਮੈਂ ਚਾਦਰੇ ਜ਼ਾਤਾ ਤੇ ਖਾਂਦਾ ਵੇ ਇਹਨਾਂ ਹੱਥਾਂ ਦੀ ਖੈਰ ਹੋਵੇ ਉੱਠੀ ਖੁਦਾ ਦਾ ਨਾ ਹੀ ਹੱਥ ਵਿਖਾਈ ਮੈਂ ਸਾਡੀ ਜ਼ਿੰਦਗੀ ਹੋਵੇ ਬਿਸਮਿਲਾ ਕਰਾਂ ਮੌਲਾ ਜ਼ਿੰਦਗੀ ਕਰੇ ਇਨਸ਼ਾਅੱਲਾ ਵਸਦੇ ਰਹੋ ਤੁਸੀਂ ਵੀ ਵਸਦੇ ਰਹੋ ਕੁਰਾਨ ਗਵਾਹ ਜਿਹਦੇ ਨਾਲ ਤੁਸੀਂ ਰਹਿੰਦੇ ਹੋ ਨਾ ਉਹਦਾ ਧੂੰ ਕੱਢ ਛੱਡਦੇ ਆ ਸਦਕੇ ਜਾਵਾਂ ਇੰਜ ਦੇ ਤਾਂ ਨਹੀਂ ਇੰਜ ਦੇ ਤਾਂ ਵੀ ਹੋਵੇ ਧੂੰ ਧੂੰ ਹੋਈ ਸਰ ਚ ਵਿਆਏ ਜਿਹੜੇ ਗਾਜ਼ੀ ਦੇ ਨੌਕਰੋ ਸਾਰੇ ਹੀ ਨੌਕਰੋ ਪਰ ਨੌਕਰਾਂ ਵਿੱਚੋਂ ਨੌਕਰ ਜਿਹੜੇ ਲੰਗਰ ਪਕਾ ਕੇ ਅਬਾਸ ਦੇ ਅਲਮ ਥੱਲੇ ਬਹਿ ਕੇ ਪੁੱਤਰ ਮੰਗਦੇ ਹਨ ਰਿਜ਼ਕ ਮੰਗਦੇ ਹਨ ਇੱਜ਼ਤ ਮੰਗਦੇ ਹਨ
ਉਹਨਾਂ ਨੇ ਸ਼ੇਰ ਸੁਣਾਉਣ ਲੱਗਾ ਲੈ ਗੱਲ ਕਰੋ ਜਿਸ ਹਵੇਲੀ ਵਿੱਚ ਜ਼ਿੰਦਗੀ ਹੋਵੇ ਜਿਸ ਹਵੇਲੀ ਤਤਹੀਰ ਵਾਲੀ ਵਿੱਚ ਹਸਨ ਤੇ ਹੁਸੈਨ ਜੇ ਬਾਦਸ਼ਾਹ ਹੋਵੇ ਉਸ ਹਵੇਲੀ ਚ ਖਾਜ਼ੀ ਦੀ ਇੱਜ਼ਤ ਕਿਵੇਂ ਸੱਚਾ ਸ਼ੇਰ ਪੜ ਲੱਗਾ ਆ ਮੈਂ ਸ਼ੇਰ ਸੁਣਾਵਾਂ ਚਾ ਤੇਰੇ ਕਸੀਦੇ ਦਾ ਰੱਬ ਰਖਤ ਬੜਾ ਉੱਚਾ ਹੈ ਬਿਸਮਿਲ ਅਖਰਾ ਲਓ ਜੀ ਸ਼ੇਰ ਪੜ ਲੱਗਾ ਸਾਰੇ ਮਾਤਮੀ ਆਏ ਬੈਠੇ ਹੋ ਬੰਦੇ ਆ ਦਿਨ ਮਾਤਮ ਕਰਦੇ ਯਾ ਹੁਸੈਨ ਯਾ ਹੁਸੈਨ ਸਾਡੇ ਸੀਨੇ ਤੇ ਹੱਥ ਨਹੀਂ ਯਜ਼ੀਦ ਦੇ ਮੂੰਹ ਤੇ ਤਮਾਚਾ ਪਰ ਯਾਦ ਰੱਖ ਇਸ ਮਾਤਮ ਦਾ ਫਾਇਦਾ ਕਬਰ ਚ ਭਾਈ ਜ਼ਫਰ ਪੁੱਤਰਾਂ ਦੀ ਜ਼ਿੰਦਗੀ ਹੋ ਗਈ ਮਾਤਮ ਦਾ ਫਾਇਦਾ ਕਬਰ ਚ ਜਿਹਨੂੰ ਪਤਾ ਮਰਨਾ ਇਹ ਕੁਰਾਨ ਹੈ 14 ਦੀ ਕਚਹਿਰੀ ਹੈ ਤਾਈਦ ਕਰਿਆ ਹੈ ਅੱਲਾ ਦੀ ਕਹਿਨਾਤ ਦੋ ਚੀਜ਼ਾਂ ਹੱਕ ਇੱਕ ਮੌਤ ਹੱਕ ਮੇਕ ਮੇਰਾ ਮੁਰਸ਼ਦ ਅਲੀ ਹੱਕ ਇਹ ਦੋਵੇਂ ਚੀਜ਼ਾਂ ਆ ਕਿੰਨਾ ਇਸ ਮਾਤਮ ਦਾ ਕਬਰ ਚ ਫਾਇਦਾ ਹੈ ਸਰ ਚਾਓ ਮਾਤਮੀਆਂ ਦੇ ਜਿਹੜੇ ਨੌਕਰ ਆ ਜਿਹੜੇ ਮਾਤਮੀ ਬੈਠੇ ਹੋ ਸਰ ਚਾਓ ਸ਼ੇਰ ਪੜਨ ਲੱਗਾ ਗਾਜ਼ੀ ਦਾ ਝੂਲਾ ਝੂਲਾ ਨਾ ਵੇਖਿਆ ਗਾਜ਼ੀ ਦਾ ਝੂਲਾ ਪੜੀ ਜੀ ਕਸੀਦਾ ਸਦਕੇ ਜਾਵਾਂ ਸਦਕੇ ਜਾਵਾਂ ਆਪਣਾ ਆਪਣਾ ਅੱਛਾ ਸ਼ਾਹ ਰਜ਼ੀ ਤੱਕ ਪੜਨੇ ਕਿ ਨਿਕਲੇ ਹੈ ਨਾ ਪੀਰੇ ਪੀਰ ਉਹਦੇ ਕਿਤੇ ਕਿੱਥੋਂ ਚਲੋ ਮੌਲਾ ਖੈਰ ਕਰੇ ਸੀ ਮੌਲਾ ਖੈਰ ਮੌਲਾ ਜ਼ਿੰਦਗੀ ਦਰਾਜ ਕਰੇ ਸਲਵਾਤ ਉੱਚੀ ਦਰਾਜ ਉੱਚੀ ਅੱਛਾ ਮੇਰੇ ਦਿਲ ਇੱਕ ਕਸੀਦੇ ਤੇ ਸ਼ਾਟ ਹੋਰ ਸੁਣਾਵਾਂ ਤੇ ਉੱਤੋਂ ਪੁਰਾਣਾ ਕਸੀਦਾ ਸੁਣਾਵਾਂ ਅੱਛਾ ਚੱਲ ਬਿਸਮਿਲ ਲਓ ਜੀ ਲਾਕ ਕਰਨ ਵਾਲੇ ਆਏ ਨਹੀਂ ਤਾਂ ਮੈਂ ਤਾਂ ਸਰੇ ਦਿਹਾੜੇ ਵੀ ਨੌਕਰਾਸ ਮੈਨੂੰ ਤਾਂ ਤੂੰ ਕਿੱਥੇ ਅਲੀ ਅਲੀ ਕਰਕੇ ਲੈ ਵੈਣਾ ਹੈ ਸਰ ਚਵਿਆ ਜੀ ਆਨਾ ਮਦੀਨਾ ਤੁਲ ਇਲਮੇ ਵਾ ਅਲੀ ਜਨ ਬਾਬੋ ਮੈਂ ਇਲਮ ਦਾ ਸ਼ਹਿਰ ਹਾਂ ਅਲੀ ਉਸਦਾ ਕਸੀਦਾ ਇਤਨੀ ਵਾਰੀ ਪੜ੍ਹਿਆ ਨਾ ਮੈਨੂੰ ਯਾਦ ਹੀ ਨਹੀਂ ਇੱਕ ਯਾਦ ਰੱਖਿਆ ਪੁਰਾਣਾ ਪਹਿਲੇ ਦਿਓ ਘਰ ਆਵੇ ਨਾ ਇਹ ਟੇਬਲ ਦੇ ਇਸ ਕੋਨੇ ਤੇ ਕੋਕੋ ਕੋਲ ਹੋਵੇ ਇੱਥੇ ਸਪਰਾਈਟ ਹੋਵੇ ਵਿੱਚ ਮਰਿੰਡਾ ਵੀ ਹੋਵੇ
तू आता नहीं मेरे आए तो मुल पाया दूजी बारी आवे सलाम लग के बवे मेजबान पानी लैन लग वे डिगर हो वे ओनू पता लग पा इतों के हालात अगले नहीं जी हूँ मेरा हाथ वेलना ही दवा के ना जी हालात चेंज नहीं कर ले कुरान गवाए बड़ा औखा कसीदा है जिंदगी होवे थोड़ी जिंदगी आना मदीना तुल में वाली उन बाबू हाँ मैं इलम द शहर अली उसका दरवाजा है पता लगा अली उसका दरवाजा है बंदे मस्जिद पिछो फ्रंट लाइन अली तख्ती पहले अल्लाह मफ्त अली अबाब रहमतिक जामिया मस्जिद अब्दुल शकूर साहब जामिया मस्जिद अब्दुल शकूर साहब अजे भी बंदे नहीं पता लगा शिया किवे मनदे इस बुराने तू लैके करबला तक लगा वन जितने इमाम बारगाह हुसन या अली बादशाह दे पुत्रां ते नाम हुसन या अली दे अपने नाम ते हुसन लद्दी ते इक मस्जिद यो भी अल्लाह दे नाम नूं छोड़ी पर अल्लाह पुछसी अल्लाह अलाज कुल्ले शाइन कदीर है कुछ नहीं पिया दासी क्यों कुछ आखी पर याद रखी सुननी है तो सुननी रहो शिया तो शिया साड़ी लड़ाई नहीं जबर नहीं घर बह के सोची अल्लाह दी कुल्ली रहमत दा नाम मुहम्मद है मुहम्मद दी उस रहमत अले दरवाजे दा नाम अली जिबन अबी तालिब लै लैन जाने तो हुसैन जाने सलाह है जनाब बड़े तैयार नु सलवा तुझे पढ़वा रहे मुहम्मद दी मरामी भाई
50 साल ये बंदा पढ़ाई खड़ा जी कम अल कम इतने तो देने आए जिद नाल मैं दवाई तो ले लवा नौकर मेरा बाप बाप दी साहेब गली गली बाजार बाजार सुतिया बलियन जगह के को गल करें दिया इल्म दे शहर हमर दे रब रखो आया चोर चोर के जिंदगी होवे भाई नू कम अज कम जरा हूँ मुहर्रम आता पे ना 48 साल हो गए इन्हें हूँ आ भी नहीं साढ़े वास्ते बड़े तो बंदे ईरान होए ना कुरान की कसम है एक दयाड़ कोई नहीं तकदा ये तो प्यो ने भाग के पुत्रा संग भी लगा सोना जिंदगी हदके मेरे बाद ही मैं पढ़ने आसफ रजा गोंदल मेरे भरा हजन फरपास का बहुत नायाब नगीना शगिर्द हजन फर की इज्जत है तो साड़ी भी इज्जत है कुरान गवाह जितना चंगा पढ़न पता लगता है देवाल नाकरी का नाम नहीं एक ब्रांड का नाम है दराज हो पढ़िए कसीदा जी टीप दईए कसीदे की सो जी मेरा प्यादा दो बारी कुरान की कसम चंगे होन तो बड़े ही चंगे होंगे हुम्मे गदीर हुम्मे गदीर दा दिल कश मंजर गौर है जी मैं जोर पे लेना रियाज आ गया खुम्मे गदी आसफ गोंदर नहीं आया इन समझ कलब को शराब दी वाता है दिल कश मंजर अबू ज़र सलमान थे
हमें नजरिए से आना है। बिस्मिल्लाह करा कुरान गवाए हूं मुतमैना कोई परेशानी नहीं ठीक सुनावा इन्हों अजमावा थन भी इन्हों चेक करावा बिना मैंने अगर किमें सुने है तो चंगा सुनिया दिल का चुमन गुली सुरख अंधारी कुरान गवाए त्रीजी पुश तो बहन बिरावा दे बुगे तक अदा करा दो बज के ते 58 मिनट हूं गरीब लथे घुसन दे बाद दर्जात बुलाऊंगा मैं हाफिज साहब जो ऊपर दिया बीबीएन बाइज्जत वतन पहुंचा में ना धीं ले के कोई न रोवे थोड़े टाइम के बाद एक अंधारी घुलनी है मैं वहन कर लगा गुली सुन खानारी वो बीच कर बाल दे मोमिना लोट हार खेमे कूपे गई प्यास राती के हार बीबी छोपे कर के काकटे ठहरो आज तो तकरीबन 10 साल पहले भाई आसफ जंग दे नाल एक जगह संघियां लखू चुंड भरवाने नाल कच्ची आबादी आई दरिया दा इलाका आई ऐ कुरान मैं सर ते रखी खड़ा बाबू जूंगा मैं झूठ मारा बनावट करा मुहम्मद दी थी मेरे तो मनसब ले लवे दीगर दा टाइम आई बाबा जी पढ़न लगे अजे पहला वेण पढ़िया उतुक सही बोलियो सरकार दी छोड़ दे लाल अंधारी चढ़ पई है झूठ मारा मोहम्मद शिफात न करे मैं जिंदगी पहली बारी लाल अंधारी अखी नाल दिखी है गड्डी ते बैठिया जंगल दा माहौल आई मैं दिखा निकिया बावां निकिया पुत्रा ते धीया मावां नु इथो न पियो मिट्टी ते बह गए आप दी साहब रोके दिन कुर्बान वने इने शामे गरीब सकील दिन भी सदके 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 वन्या गुली सुरवाओ खादारी वक्कर बाल विच वो मोमिना लोटार के में कूपे गे बेआस रदी गे हर बीबी जो बेकार के खाक अल्लाह वास्ते अल्लाह वास्ते नौकर गुली सुरवाओ खादारी वक्कर बाल विच मोमिना लोटार के में कूपे गे बेआस रदी गे हर बीबी जो बेकार के खाक ते अल्लाह वास्ते ओ दशमन दे ओ फौज अपनी का आस रात देर विच रह गई
कोई होवे जेरा वाने आके तेरी बहन दे चादर लुटार खेमे कूपे गई प्यास राती के हार भी जो पे कर के खाकते ओ वदश मर कमेना ओ पौज कुआ के या हसरत दिल विच रह गई ओ कोई हो गया तेरा वाने आके तेरी बहन दे चादर चादर ले हाँ करो भाई मुकानी या हुसैन दा सारचा मिला पिया करें ना मजलस मोक बन्ये शाम हो बन्ये जरी शाम भजान दिये शामे गरीबां दी रात आई वन्ये पलंग तन बवे चार पाई तन बवे जमीन ते बवे घर ते चराग बुझावे चरी निकी दिया सी मम्मा चराग जला मैनू डर पिया लगदा उन्नू आके बचना कीवे जलावा ज़ैनब दे खेमे डूबा होली दिया दिया लुटिया गई समय दावी मोरम दड़ी आई सफर बाल शबी बरामद कराई आई जद डीगर द टाइम हो जाई पानी द ना पीर द परशाई मैं पूछ रहा की त सैयदादा मनु ए दसाए केड़ा बाजार त केड़ा चौके मैनु आदा बछड़ा तू इकला द थरवन अगले मोड़ त पूछे जद अगले मोड़ त गिया क्या दिठा 100 तवी मस्तूरे ईसाई दिया मस्तूर चादर तलिया तरखियों यार शबीद गल चादर पायन हाथ जोड़ के आ दिया नू कुड़े में तेरी शाम बेले मंगदी रही कुड़े में तेरी चादर मंगदी आई